ਭੰਨਿਆ ਹੋਇਆ ਗੱਡੀ ਦਾ ਸ਼ੀਸ਼ਾ ਤੇ ਅੰਦਰ ਖਿਲਰਿਆ ਹੋਇਆ ਕੱਚ। ਤਸਵੀਰਾਂ ਨੇ ਜਿੱਥੇ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਚੱਲਦੀ ਗੱਡੀ ਦਾ ਪਹਿਲਾਂ ਤਾਂ ਪੱਥਰ ਮਾਰ ਕੇ ਸ਼ੀਸ਼ਾ ਤੋੜਿਆ ਜਾਂਦਾ ਹੈ ਤੇ ਫਿਰ ਮੂਹਰੇ ਆ ਕੇ ਪਿਸਤੌਲ ਤਾਂ ਦਿੱਤੀ ਜਾਂਦੀ ਹੈ ਅਤੇ ਗੱਡੀ 'ਚ ਪਿਆ ਲੈਪਟਾਪ ਤੇ 6 ਲੱਖ ਦੀ ਨਕਦੀ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਆਪਣੇ ਪਿਤਾ ਨੂੰ ਦਾਣਾ ਮੰਡੀ 'ਚੋਂ ਲੈਣ ਜਾ ਰਿਹਾ ਸੀ, ਜਿਸ ਦੌਰਾਨ ਰਾਹ ਦੇ ਵਿੱਚ ਹੀ ਪਹਿਲਾਂ ਤਾਂ ਕੁਛ ਬਾਈਕ ਸਵਾਰ ਉਸਦਾ ਪਿੱਛਾ ਕਰਦੇ ਨੇ ਅਤੇ ਫਿਰ ਥੋੜ੍ਹੀ ਦੇਰ ਬਾਅਦ ਹੀ ਇੱਕ ਸੁਨਸਾਨ ਜਗ੍ਹਾ 'ਤੇ ਅੱਗੇ ਆ ਕੇ ਪਹਿਲਾਂ ਗੱਡੀ ਦਾ ਡਰਾਈਵਰ ਵਾਲੀ ਸਾਈਡ ਦਾ ਸ਼ੀਸ਼ਾ ਤੋੜਿਆ ਜਾਂਦਾ ਹੈ ਪੱਥਰ ਮਾਰ ਕੇ ਅਤੇ ਫਿਰ ਪਿਸਤੌਲ ਤਾਂ ਦਿੱਤੀ ਜਾਂਦੀ ਹੈ। ਜਿਵੇਂ ਹੀ ਇਹ ਨੌਜਵਾਨ ਗੱਡੀ ਰੋਕਦਾ ਹੈ ਤਾਂ ਇਹ ਲੁਟੇਰੇ ਪਹਿਲਾਂ ਤਾਂ ਉਸਦੇ ਨਾਲ ਕੁੱਟਮਾਰ ਕਰਦੇ ਨੇ ਅਤੇ ਫਿਰ ਗੱਡੀ ਦੇ ਵਿੱਚ ਪਈ ਕਿੱਟ, ਜਿਸ ਵਿੱਚ ਲੈਪਟਾਪ ਅਤੇ 6 ਲੱਖ ਨਕਦੀ ਸੀ, ਉਹ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਵਾਰਦਾਤ ਫਰੀਦਕੋਟ ਦੀ ਹੈ, ਜਿੱਥੇ ਵਿਕਾਸ ਬਜਾਜ ਆਪਣੇ ਪਿਤਾ ਨੂੰ ਦਾਣਾ ਮੰਡੀ ਜੰਡ ਸਾਹਿਬ ਤੋਂ ਲੈਣ ਜਾ ਰਿਹਾ ਸੀ ਅਤੇ ਇਸੇ ਦੌਰਾਨ ਹੀ ਰਾਹ ਦੇ ਵਿੱਚ ਉਸਨੂੰ ਲੁਟੇਰੇ ਘੇਰ ਲੈਂਦੇ ਨੇ, ਸ਼ੀਸ਼ਾ ਤੋੜ ਦਿੰਦੇ ਨੇ ਗੱਡੀ ਦਾ। ਗੱਡੀ ਰੁਕਦੀ ਹੈ ਤਾਂ ਫਿਰ ਅੱਗੇ ਆ ਕੇ ਪਿਸਤੌਲ ਤਾਣ ਦਿੰਦੇ ਨੇ ਅਤੇ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਵਿਕਾਸ ਨੇ ਦੱਸਿਆ ਹੈ ਕਿ 2 ਬਾਈਕ ਦੇ ਉੱਤੇ 4 ਤੋਂ 5 ਲੁਟੇਰੇ ਸਵਾਰ ਸਨ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸਨ ਅਤੇ ਹੱਥਾਂ ਵਿੱਚ ਹਥਿਆਰ ਵੀ ਸਨ, ਜਿਨ੍ਹਾਂ ਦੇ ਵੱਲੋਂ ਪਹਿਲਾਂ ਤਾਂ ਵਿਕਾਸ ਵਾਲੇ ਪਾਸਿਓਂ ਡਰਾਈਵਰ ਵਾਲੀ ਸੀਟ ਤੋਂ ਸ਼ੀਸ਼ਾ ਤੋੜਿਆ ਜਾਂਦਾ ਹੈ ਅਤੇ ਜਿਵੇਂ ਹੀ ਵਿਕਾਸ ਗੱਡੀ ਰੋਕਦਾ ਹੈ ਤਾਂ ਫਿਰ ਇਹ ਲੁਟੇਰੇ ਉਸਦੇ ਪਿਸਤੌਲ ਤਾਣ ਦਿੰਦੇ ਨੇ, ਉਸਦੇ ਨਾਲ ਕੁੱਟਮਾਰ ਕਰਦੇ ਨੇ ਅਤੇ ਗੱਡੀ 'ਚ ਪਿਆ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਵਿਕਾਸ ਦੇ ਵੱਲੋਂ ਆਪਣੇ ਪਿਤਾ ਨੂੰ ਫੋਨ ਕੀਤਾ ਜਾਂਦਾ ਹੈ ਅਤੇ ਪਿਤਾ ਵੀ ਮੌਕੇ 'ਤੇ ਪਹੁੰਚਦੇ ਹੈ ਅਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਹੁਣ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਇਹਨਾਂ ਲੁਟੇਰਿਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਰਾਤ ਇੱਥੋਂ ਤਕਰੀਬਨ 9:30 ਵਜੇ ਮੈਂ ਦੁਕਾਨ ਉਤਾਰੀ ਗਿਆ ਅਤੇ ਆਪਦਾ ਜਿਹੜਾ ਸਾਰਾ ਕੁਝ ਸਮਾਨ ਸੀਗਾ ਮੇਰਾ, ਕੋਈ ਦੁਕਾਨ ਦਾ ਲੈਪਟੋਪ ਵਗੈਰਾ ਸੀਗਾ, ਹੋਰ ਨਕਦੀ ਸੀਗੀ, ਉਹ ਕਿੱਟ ਜ਼ਿਆਦਾ ਸਾਰਾ ਸਮਾਨ ਰੋਜ਼ ਦੀ ਤਰ੍ਹਾਂ ਮੈਂ ਉਵੇਂ ਪਾ ਕੇ ਅਤੇ ਇੱਥੋਂ ਮੈਂ ਜਾਂਦਾ। ਉਦੋਂ ਬਾਅਦ ਘਰੇ ਆ ਕੋਈ ਚਾਹ ਪਾਣੀ ਪੂਣੀ ਰਸਤੇ ਵਿੱਚ ਪੀ ਕੇ ਉਦੋਂ ਬਾਅਦ ਮੈਂ ਮੰਡੀ 'ਚ ਪਾਪਾ ਨੂੰ ਲੈਣ ਜਾਂਦਾ ਹੁੰਦਾ ਰੋਜ਼। ਅੱਛਾ ਜੀ। ਉਵੇਂ ਰੋਜ਼ ਰੂਟੀਨ ਦੇ ਮੁਤਾਬਕ ਹੀ ਗਿਆ ਜਾਨਸਾ ਮੰਡੀ 'ਚ। ਜਾਨਸਾ ਮੰਡੀ ਹਾਂਜੀ। ਅਤੇ ਕੁਦਵਾਲੇ ਦੁਰਲੇ ਪਾਸੇ ਪਿਛਲੇ ਪਾਸੋਂ ਕੋਈ ਬੰਦੇ ਆਏ ਮੋਟਰਸਾਈਕਲਾਂ 'ਤੇ, ਉਹਨਾਂ ਨੇ ਪੱਥਰ ਮਾਰਿਆ ਜੀ ਸ਼ੀਸ਼ੇ ਦੇ। ਕਿੰਨੇ ਜਾਣੇ ਸੀ ਮੋਟਰਸਾਈਕਲਾਂ 'ਤੇ? 2 ਮੋਟਰਸਾਈਕਲ ਤਾਂ ਹੈਗੇ ਸੀਗੇ, 4 ਬੰਦੇ 5 ਬੰਦੇ ਹੈਗੇ ਸੀਗੇ। ਅੱਛਾ ਜੀ। ਪੱਥਰ ਮਾਰਿਆ ਅਤੇ ਉਹਨਾਂ ਨੇ ਮੇਰੀ ਕਾਰ ਦਾ ਬੈਲੈਂਸ ਵਿਗੜ ਗਿਆ ਅਤੇ ਸਾਈਡ 'ਤੇ ਜਦੋਂ ਟਰਨ ਹੋਈ ਕਾਰ ਅਤੇ ਬ੍ਰੇਕ ਲਾਈ ਮੈਂ, ਉਹਨਾਂ ਨੇ ਮੇਰੇ ਵਾਲ ਫੜੇ ਅਤੇ ਰਿਵਾਲਵਰ ਦਿਖਾਇਆ ਜੀ ਅਤੇ ਧਮਕੀ ਦਿੱਤੀ ਮੈਨੂੰ ਉਹਨਾਂ ਨੇ ਅਤੇ ਪਿੱਛੋਂ ਮੇਰੀ ਕਿੱਟ ਪਈ ਸੀ, ਕਿੱਟ ਕੱਢ ਕੇ ਲੈ ਗਈ। ਅੱਛਾ। ਕਿੰਨੇ ਕੀ ਸਮਾਨ ਸੀ ਕਿੱਟ ਦੇ ਵਿੱਚ? ਸਮਾਨ ਮੇਰਾ ਲੈਪਟਾਪ ਸੀਗੇ ਅਤੇ ਨਕਦੀ ਸੀਗੀ। ਕਿੰਨੇ ਕੁ ਪੈਸਿਆਂ ਦੀ ਨਕਦੀ ਸੀਗੀ? ਨਕਦੀ 6 ਲੱਖ ਦੀ ਸੀਗੀ। 6 ਲੱਖ ਰੁਪਏ ਕੈਸ਼ ਸੀਗਾ? ਕੈਸ਼ ਸੀ। ਬਾਈ ਕੀ ਕਿਵੇਂ ਲੱਗਦਾ ਬਾਈ ਜੀ ਘਟਨਾ ਜਿਸ ਤਰ੍ਹਾਂ ਹੋਈ ਹੈ? ਰੈਕੀ ਹੋਈ ਲੱਗਦੀ ਤੁਹਾਨੂੰ? ਹਰੇਕੀ ਹੋਈ ਬਿਲਕੁਲ ਜੀ, ਮਗਰਲੇ ਪਾਸੋਂ ਬੰਦਿਆਂ ਨੇ ਹੋ ਸਕਦਾ 2-4 ਦਿਨ ਪਹਿਲਾਂ ਰੇਕੀ ਕੀਤੀ ਹੋਵੇ ਹਾਂਜੀ, ਤੇ ਇੱਥੋਂ ਮਗਰ ਲੱਗੇ ਜਦੋਂ ਇਹ ਬੱਚਾ ਕਿ ਨਹੀਂ ਲੈਣ ਗਿਆ ਉੱਥੇ ਮੰਡੀ ਹਾਂਜੀ, ਤੇ ਰੇਕੀ ਦੇ ਉਹਨਾਂ ਜਦੋਂ ਦੁਆ ਦੋਰਲੇ ਪਾਸੇ ਜਾ ਕੇ ਤੇ ਇੱਥੇ ਹਮਲਾ ਕਰਤਾ ਜੀ। ਸੱਟ ਵੀ ਤੁਹਾਡੀ ਬਾਂਹ ਦੇ ਲੱਗ ਗਈ, ਇਹ ਸ਼ੀਸ਼ਾ ਟੁੱਟਿਆ ਜਦੋਂ ਕਾਰ ਦਾ? ਉਸੇ ਟਾਈਮ ਸ਼ੀਸ਼ਾ ਵੱਜਿਆ। ਥਾਣੇ ਦਾ ਰਪਟ ਤਾਂ ਲਿਖਾਈ ਦਿੱਤੀ ਹੈ? ਠੀਕ ਹੈ ਇਹਨਾਂ ਦੀ ਕੱਲ੍ਹ ਰਾਤ ਦੀ ਗੱਲ ਹੈ, 7
ਪੁਲਿਸ ਸਟੇਸ਼ਨ ਦੀ। ਇੱਕ ਵਿਕਾਸ ਬਜਾਜ ਪੁੱਤਰ ਪਵਨ ਕੁਮਾਰ, ਇਹ ਆਪਣੇ ਕੁਛ ਪੇਮੈਂਟ ਲੈ ਕੇ ਕਰੀਬ 5 ਲੱਖ ਪਲੱਸ ਮਨੀ ਸੀਗੀ ਇਹਨਾਂ ਕੋਲ, ਇਹ ਰਾਤ ਨੂੰ ਜਾ ਰਹੇ ਸੀਗੇ ਅਤੇ ਕਿਸੇ ਨੇ ਇਹਨਾਂ ਦੀ ਪੱਥਰ 'ਤੇ ਪੱਥਰ ਮਾਰਿਆ ਸਾਦਿਕ ਤੋਂ ਜੰਟ ਸਾਹਿਬ ਨੂੰ ਜਾ ਰਹੇ ਸੀਗੇ ਜੀ। ਜਦ ਪੱਥਰ ਵੱਜਿਆ ਤਾਂ ਇਹਨਾਂ ਨੇ ਗੱਡੀ ਰੋਕ ਲਈ, ਉਹਦਾ ਸ਼ੀਸ਼ਾ ਟੁੱਟ ਗਿਆ ਜੀ, ਅਤੇ ਟੁੱਟਣ ਤੋਂ ਬਾਅਦ ਥੋੜ੍ਹੀ ਇਹਨਾਂ ਸੱਟ ਵੀ ਲੱਗੀ ਹੋਈ ਆ। ਇਹਨਾਂ ਦੇ ਦੱਸਣ ਮੁਤਾਬਕ ਉਸ ਟਾਈਮ ਜਿਹੜੇ ਕੁਝ ਵਿਅਕਤੀ ਉਹਨਾਂ ਨੇ, ਜਿਹਨਾਂ ਨੇ ਇਹਨਾਂ ਦੇ ਪੈਸੇ ਹੋ ਕੇ ਭੱਜ ਗਏ ਜੀ, ਇਹਨਾਂ ਦੀ ਪੈਸਟੀਸਾਈਡ ਦਾ ਕਾਰੋਬਾਰ ਹੈ, ਆੜਤ ਦਾ ਕਾਰੋਬਾਰ ਵੀ ਹੈ, ਬਾਕੀ ਕੁਛ ਕਹਿ ਰਹੇ ਸਾਡੇ ਕੋਲ ਕਮੇਟੀਆਂ ਕਮੂਟੀਆਂ ਦੇ ਪੈਸੇ ਵੀ ਸੀ। ਹੁਣ ਕੇਸ ਰਜਿਸਟਰ ਕਰਕੇ ਉਹਦਾ ਪਰਚਾ ਦਰਜ ਕਰਕੇ ਜੀ ਜਾਂਚ ਚੱਲ ਰਹੀ ਹੈ। ਕਿੰਨੇ ਵਿਅਕਤੀ ਦੱਸੇ ਜਾ ਰਹੇ ਸੀ? ਇਹ 3-4 ਵਿਅਕਤੀ ਸੀ, ਉਹਦੇ ਮੂੰਹ ਵੱਡੇ ਸੀ ਕਹਿੰਦੇ। ਨਹੀਂ ਅਜੇ ਤੱਕ ਤਾਂ ਨਹੀਂ ਜੀ, ਉਹਨਾਂ ਨੇ ਕੋਈ ਸ਼ੱਕ ਤਾਂ ਨਹੀਂ ਇਸ 'ਤੇ, ਔਰ ਦੇਖਿਆ ਕੋਈ ਬਹੁਤੀ ਦੂਰ ਨਹੀਂ ਹੁੰਦੀਆਂ ਚੀਜ਼ਾਂ, ਨਜ਼ਦੀਕ ਹੀ ਹੁੰਦੀ ਹੈ। ਚੱਲ ਰਿਹਾ ਜੀ ਮਤਲਬ, ਕਿਉਂਕਿ ਇਹਦਾ ਕੋਈ ਮੋਬਾਈਲ ਜਾਂ ਕੋਈ ਹੋਰ ਚੀਜ਼ ਨਹੀਂ ਲੈ ਕੇ ਗਏ ਕੁਛ।